बना रहे गला नहीं रहता हो प्यास का फाइनली हम आप इतने एक्टिवा सिलेक्ट करते पे हैं कि लैनी है आज अच्छी ज्यादा क्रीम हो जानी है ना ये हाँ नहीं ठीक है ठीक है सत श्रीकाल जी सारे होप तुम सारे घेंट होंगे वेलकम बैक टू अवर चैनल गाइज आई होप यू ऑल आर फाइन सो लेट्स स्टार्ट द ब्लॉग सो अज के ब्लॉग में आप स्टार्ट करते इदा ही तो कल जाना वा यार अपने पिंड नानके तो नानके जाना वा कल तो उस मम्मा ने जाना मार्केट मम्मा ने थोड़ा बहुत लेना समान तो लैके जा रहा मैं मार्केट च तो मैं यार सोच रहा था भी कटिंग वगैरह कराइए बाल काफ़ी व्डे हुए हुए हैं बट यार डैडी ने मना करता कहते बाल नहीं कटाने है कहते कहते कि यार पग बनया कर बट यार मैं सही गल कह पग बनने मैं कोई चक्कर नहीं गा बट यार मैं थोड़ा स्पैक्स थोड़ा औखा लगता वा कि बाकी यार रखी नहीं जाती पग मेरे तो ज़्यादा देर कोई गल नहीं आप कोशिश जरूर करा आप हौली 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 जरूर मैं बनया करूँगा इदा की गल नहीं हैगी भी मैं बननी नहीं तो हौली हौली प्रैक्टिस जरूर करा तो तुम दिखावे भी चलो बाल वगैरह आप नहीं कटावे बाकी गल् छड़ते हैं तो हम आप पहला चलते हैं पहला वगैरह पहला आप तैयार होंगे बाकी नहा तो मैं लिया ही हाँ तो तैयार होंगे तैयार होकर फिर मम्मा लेके चलते हैं मार्केट तो यार एक बैंक वाला इशू है थोड़ा जहा मेरा गूगल पे नहीं मेरा सही तरीके चलता पाया तो वो करा वा सही तरीके वो चला वा तो मैं बैंक वाला ऐप डाउनलोड करना पैना यार तो वो किया वा पहला वह इशू नबेड़ना वा तो वो करके फिर आप चलते हैं फाइनली हम आप रेडी हाँ तो हम आप चलते हैं मम्मा लैके मार्केट बाकी यार खड़का काफ़ी हो गया वा तो शोर काफ़ी मच रहा धुप हो रही है मौसम कोई बड़ा गंदा जहा हो यार इन्नी कु ज़्यादा धुप पै रही है गर्मी बड़ी हुई है आप चलते हैं जी यार आ रहा कहने जो अपना बैंक इशू सीगा वो करन लग्या मैं अपना काम रेडी नहीं होया है सो मैं सोचा भी चलो कहने पहला बैंक वाला जो इशू है पहला वो पूरा कर लिए तो वो करके फिर आप चलते हैं तद तक मम्मा भी रेडी हो जाएंगे तो यार गूगल पे जो चल नहीं रहा मैनू बहुत औखा हो रहा वा तो बाकी चलो आप कम करके मिलते हैं हूँ आप रेडी हाँ तो धुप करके मैं कैप ले ली अपने सिर पर तो हूँ पढ़ना लग रहा है भी रेडी ने हम आप चलते हैं तो बाइक की चाबी ले लिया तो यार एक पढ़ना लेना सीगा पता नहीं मिलेगा कि नहीं बाकी जो बैंक वाला काम सीगा जो भी आपको इशू आ रहा है गूगल पे वाला तो चलो नहीं होया बट आप दूसरे ऐप राही उस चीज़ को दूर कर लिया वा बाकी गूगल पे वाला कंडा भी जरूर कढ़ना जल्दी चलो हम चलते हैं सीधे मार्केट सो आ एक टी शर्ट देख रहे आप अपने वास्ते बट यार लै नहीं होनी इन्नी सोहनी लगी मैं ना टी शर्ट देखो कि घेंट है यार का वा एक ये आ बहुत सोहनी लगी यार अपनी जी शॉपिंग हो चुकी है रेडी आ टी शर्ट दिखती है एक दिखावे घर जाके हम सीधा फाइनली हम पीन लगे जूस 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 फाइनली घर पहुँच चुके हैं तो हम घर पहुँचे हम पहले कपड़े वगैरह चेंज करते हैं जी फाइनली मैं दोबारा नहा के हम रेडी रेडी कहना वा भी नहा के हम घर के कपड़े आके पा ले यार हम मैं बड़ा रिलैक्स फील हो रहा यार घुटवें कपड़े चाह मैं वधिया ही लगता है उठाया सह एक तरह का घुटा जाता गर्मी बड़ी लगती है तो मैं खुले कपड़े ज्यादा पाने पसंद करता तो हम आप कम करते हैं अपने घर नाले फाइनली यार फिर तो रेडी हो गए हैं तो रेडी होने का रीज़न ये है हूँ भी एक तो यार अपना बैंक अकाउंट वाला जो सिस्टम सीगा यार वो फिर तो दोबारा पंगा पै गया वह फिर तो दोबारा कम करवाना पैना वा
ਉਹ ਬੈਂਕ ਜਾ ਕੇ ਹੀ ਹੋਊਗਾ ਹੁਣ। ਸੋ ਮੈਂ ਬੈਂਕ ਵਾਲਿਆਂ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਕਹਿੰਦੇ ਤੁਸੀਂ ਆ ਜਾਓ ਕਹਿੰਦੇ ਬੈਂਕ। ਸੋ ਬੈਂਕ ਵਾਲਾ ਕੰਮ ਆਪਾਂ ਬਾਅਦ 'ਚ ਕਰਨਾ ਵਾ, ਪਹਿਲਾਂ ਆਪਾਂ ਜਾਣਾ ਵਾ ਇੱਕ ਕੰਮ, ਅਤੇ ਉਹ ਪਤਾ ਨਹੀਂ ਚਾਚੀ ਜੀ ਨੂੰ ਲੈ ਕੇ ਜਾਣਾ ਆਪਾਂ ਐਕਟਿਵਾ ਦੇ ਸ਼ੋਰੂਮ। ਸ਼ਾਇਦ ਉਹਨਾਂ ਨੇ ਐਕਟਿਵਾ ਦੇਖਣ ਜਾਣੀ ਆ, ਦੇਖਦੇ ਹਾਂ ਉਹਨਾਂ ਨੇ ਲੈਣੀ ਆ ਐਕਟਿਵਾ ਕਿ ਨਹੀਂ, ਲੈ ਜਾ ਕੇ ਪਤਾ ਲੱਗੂ ਵੀਰੇ। ਅਜੇ ਪਹਿਲਾਂ ਚੱਲੀਏ ਅਤੇ ਬਾਕੀ ਕੰਮ ਬਾਅਦ 'ਚ। ਫਾਈਨਲੀ ਰੈਡੀ ਹਾਂ ਅਤੇ ਕੈਪ ਲੈ ਲਈ ਆ, ਨਾਲ ਆਪਾਂ ਹੈੱਡਫੋਨ ਪਾ ਲਿਆ, ਕੰਨਾਂ 'ਚ ਹੈੱਡਫੋਨ ਲਗਾ ਲਿਆ ਕਿਉਂਕਿ ਰਾਹ 'ਚ ਜਾਂਦੇ ਜਾਂਦੇ ਆਰਾਮ ਨਾਲ ਗਾਣੇ ਗੁਣੇ ਸੁਣਦੇ ਜਾਵਾਂਗੇ। ਵਡਾ ਰਿਹਾ ਗਲਾ, ਹਨੇਰਾ ਤਾਂ ਹੋਇਆ ਪਿਆ ਸੀਗਾ। ਕਾਲਾ ਬਟਨ ਨਹੀਂ ਦੇਦਾ ਜੀ ਹਨੇਰੇ 'ਚ। ਫਾਈਨਲੀ ਰੈਡੀ ਹਾਂ, ਹੁਣ ਚਾਚੀ ਘਰ ਆਇਆ ਵਾ ਅਤੇ ਹੁਣ ਬਸ ਚਾਚੀ ਨੂੰ ਲੈ ਕੇ ਜਾਣਾ ਵਾ ਅਤੇ ਫਿਰ ਆਪਾਂ ਚੱਲਦੇ ਹਾਂ ਸਿੱਧਾ ਉਹਦੇ ਬਜਾਜ ਦੇ ਸ਼ੋਰੂਮ, ਬਜਾਜ ਨਹੀਂ ਹੀਰੋ ਵਾਲਿਆਂ ਦੇ ਸ਼ੋਰੂਮ, ਅਤੇ ਉੱਥੋਂ ਵੀ ਐਕਟਿਵਾ ਲੈ ਕੇ ਆਉਂਦੇ ਹਾਂ ਅਤੇ ਦੇ ਦਿਖਾ, ਨਾਲੇ ਤੁਹਾਨੂੰ ਦਿਖਾਵਾਂਗੇ ਉੱਥੇ ਐਕਟਿਵਾ ਕਿਹੜੀ ਪਸੰਦ ਕੀਤੀ ਆ ਅਤੇ ਨਾਲੇ ਦੇਖਦੇ ਇਹਦੇ ਲੱਛਣ ਦੇਖਦੇ ਤੁਸੀਂ। ਛੜੂ ਕਿਉਂ ਆਖਦਾ ਕਿ ਉਹ ਸਿਮਰਨ। ਚਲੋ ਆਪਾਂ ਵੀ ਫਾਈਨਲੀ ਹੁਣ ਚੱਲਦੇ ਹਾਂ, ਆਪਣਾ ਵੀ ਟਾਈਮ ਹੋ ਚੁੱਕਿਆ ਕਾਫੀ। ਅਤੇ ਯਾਰ ਆਹ ਦੇਖੋ ਇੱਕ ਇੱਦਾਂ ਹੀ ਕੰਨ 'ਤੇ ਲਾ ਲਓ, ਇਹ ਨਹੀਂ ਲਗਾਉਂਦਾ ਮੈਂ, ਇਹ ਲਗਾਉਂਦਾ ਨਹੀਂ ਗਾ, ਸਿਰਫ ਆਈ ਲਾ ਕੇ ਚੱਲਦਾ। ਇਹ ਤਾਂ ਮੈਂ ਵੀ ਵੱਢ ਦੇਣੀ ਆ ਕਿੰਚੀ ਨਾਲ, ਚੱਕ ਲੈਣਾ ਕੰਮ ਪੂਰਾ ਕੈਮ। ਚੱਲਦੇ ਹਾਂ ਕੋਈ ਗੱਲ ਨਹੀਂ, ਦਿਖਾਉਂਦੇ ਹਾਂ ਤੁਹਾਨੂੰ। ਫਾਈਨਲੀ ਆਈ ਐਮ ਨਾਓ ਆਈ ਐਮ ਗੋਇੰਗ, ਹੁਣ ਆਪਾਂ ਚੱਲੇ ਹਾਂ ਅਤੇ ਉੱਥੇ ਜਾ ਕੇ ਮਿਲਦੇ ਹਾਂ। ਹਾਂਜੀ ਗਾਈਸ, ਫਾਈਨਲੀ ਹੁਣ ਮੈਂ ਇੱਥੇ ਖੜ੍ਹਾ ਵਾਂ ਪੈਟਰੋਲ ਪੰਪ ਦੇ ਬਾਹਰ, ਕਿਉਂਕਿ ਯਾਰ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਆ ਅਤੇ ਬਜਾਜ ਕੰਪਨੀ ਤੋਂ ਹੁਣ ਅਸੀਂ ਐਕਟਿਵਾ ਦੀ ਵੈਲਿਊ ਪਵਾ ਕੇ ਹੁਣ ਲੈ ਕੇ ਜਾ ਰਹੇ ਹਾਂ ਹੁੰਡਾ ਸ਼ੋਰੂਮ, ਅਤੇ ਉੱਥੇ ਜਾ ਕੇ ਮਿਲਦੇ ਹਾਂ। ਹਾਂਜੀ ਗਾਈਸ, ਫਾਈਨਲੀ ਹੁਣ ਡੇਢ ਘੰਟਾ ਖੱਜਲ ਹੋ ਕੇ ਹੁਣ ਪਹੁੰਚਿਆ ਹੁੰਡਾ ਏਜੰਸੀ। ਹਾਂਜੀ ਗਾਈਸ, ਫਾਈਨਲੀ ਹੁਣ ਆਪਾਂ ਇੱਥੇ ਐਕਟਿਵਾ ਸਿਲੈਕਟ ਕਰਦੇ ਪਏ ਹਾਂ, ਕਿਹੜੀ ਲੈਣੀ ਆ? ਆ ਜੀ, ਜ਼ਿਆਦਾ ਕਰੀਮ ਹੋ ਜਾਣੀ ਹੈ ਨਾ ਇਹ। ਆ ਨਹੀਂ ਠੀਕ, ਠੀਕ ਆ। ਅਤੇ ਕਿਹੜੀ ਉਹ ਲੈਣੀ ਹੁਣ? ਇਹਦੇ 'ਚ ਆ ਵਾ, ਆ ਦਿੱਤਾ ਸਟੈਂਡ ਇੱਕ, ਹੈ ਇਹਦੇ 'ਚ ਆਹ ਚੀਜ਼ ਆ ਟੰਗਣ ਲਈ, ਹੈ ਨਾ। ਫਾਈਨਲੀ ਹੁਣ ਆਪਾਂ ਬੈਠੇ ਹਾਂ ਇੱਥੇ, ਡਾਕੂਮੈਂਟੇਸ਼ਨ ਕਰਾਂਗੇ ਤੁਹਾਡੇ ਕੋਲ। ਬਾਈਕ ਬਹੁਤ ਸੋਹਣੀ ਲੱਗੀ ਮੈਨੂੰ, ਅਤੇ ਕੋਈ ਨਹੀਂ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਇਹ ਵੀ ਲੈ ਲਾਂਗੇ। ਡਾਕੂਮੈਂਟੇਸ਼ਨ ਵਗੈਰਾ ਚੱਲਦੀ ਪਈ ਆ, ਸੋ ਇਹ ਕਰਕੇ ਫਿਰ ਆਪਾਂ ਡਿਲੀਵਰੀ ਲੈਂਦੇ ਹਾਂ। ਫਾਈਨਲੀ ਆ ਰਹੀ ਆਪਣੀ ਐਕਟਿਵਾ, ਅਤੇ ਚੈਕਿੰਗ ਵਗੈਰਾ ਕਰਦੇ ਪਏ ਹਾਂ ਕਿੱਦਾਂ ਦੀ ਆ। ਅਜੇ ਇਗਨੀਸ਼ਨ ਔਨ ਨਹੀਂ ਹੈਗਾ ਇਹਦਾ। ਆ ਰਹੀ ਆਪਣੀ ਐਕਟਿਵਾ, ਅਤੇ ਇਹ ਕਿਸੇ ਹੋਰ ਦੀ ਆ, ਸੋ ਇੱਧਰ ਐਕਟਿਵਾ ਦੀ ਸਰਵਿਸਿਸ ਹੁੰਦੀਆਂ ਨੇ। ਐਕਟਿਵਾ ਇਹ 'ਚ ਇੱਕ ਨਿਊ ਫੀਚਰ ਦਿੱਤਾ ਵਾ, ਜਿੱਦਾਂ ਕਿ ਆ ਵਾ ਬਟਨ ਆ, ਪਹਿਲਾਂ ਇਹਨੂੰ ਥੱਲੇ ਕਰਾਂਗੇ ਤਾਂ ਸਟਾਰਟ ਹੋ ਜਾਣੀ ਆ, ਅਗਰ ਉੱਤੇ ਕਰਾਂਗੇ ਫਿਰ ਸਟਾਰਟ ਨਹੀਂ ਹੋਣੀ। ਸੈਲਫ ਸਟਾਰਟ ਵਾਲਾ ਕੰਮ ਇਹਨਾਂ ਨੇ ਬੰਦ ਕਰਤਾ, ਸੋ ਆਹ ਲਿਆਂਦਾ। ਫਾਈਨਲੀ ਬਰਗਰ ਕਰਾ ਰਹੇ ਹਾਂ ਅਤੇ ਨਾਲ ਕਰਾ ਰਹੇ ਨਿਊਡਲ,
ਤੇ ਹੁਣ ਲੈ ਕੇ ਫਿਰ ਘਰੇ ਚੱਲਦੇ ਹਾਂ ਜੀ। ਫਾਈਨਲੀ ਬਰਗਰ ਖਾਣ ਲੱਗੇ ਹਾਂ, ਕਹਿੰਦੇ ਖਾਣ ਲੱਗੇ ਹਾਂ। ਸਿਮੂ ਆ ਰਿਹਾ, ਸਕੂਟਰੀ ਆਪਾਂ ਲਿਆਂਦੀ ਨਹੀਂ ਹਜੇ, ਠਹਿਰ ਕੇ ਆਉਂਦੀ ਆ। ਆਪਾਂ ਠਹਿਰ ਕੇ ਗੱਲਬਾਤ ਕਰਦੇ ਸਕੂਟਰੀ ਬਾਰੇ। ਹਾਂਜੀ ਗਾਈਸ, ਫਾਈਨਲੀ ਆਪਾਂ ਘਰੇ ਆ ਗਏ ਸੀਗੇ ਕਿਉਂਕਿ ਉਹਨਾਂ ਨੇ ਕਿਹਾ ਸੀਗਾ ਵੀ 2-3 ਘੰਟੇ ਲੱਗ ਜਾਣੇ ਆ ਐਕਟਿਵਾ ਨੂੰ, ਅਤੇ ਐਕਟਿਵਾ ਦੇ 2-3 ਘੰਟੇ ਦੀ ਵੇਟਿੰਗ ਪੀਰੀਅਡ ਸੀਗਾ, ਅਤੇ ਵੇਟਿੰਗ ਕਰਕੇ ਆਪਾਂ ਨੂੰ ਇਸ ਕਰਕੇ ਆਪਾਂ ਘਰੇ ਆ ਗਏ ਕਿਉਂਕਿ ਯਾਰ ਹਨੇਰਾ ਹੋ ਜਾਣਾ ਸੀਗਾ, ਅਤੇ ਹਨੇਰੇ ਹੋਣ ਕਰਕੇ ਆਪਾਂ ਫਿਰ ਜਲਦੀ ਆ ਗਏ। ਚਾਚੀ ਅਤੇ ਮੈਂ ਜਲਦੀ ਆ ਗਏ ਸੀਗੇ ਅਤੇ ਚਾਚੂ ਉੱਥੇ ਰੁਕ ਗਏ ਸੀਗੇ ਕਿਉਂਕਿ ਇਹ ਜਿਹੜੀ ਆਪਣੀ ਐਕਟਿਵਾ ਲਿਆਉਂਦੀ ਹੈ ਇਹ ਆਪਣੀ ਨਹੀਂ ਹੈਗੀ, ਆਪਣੇ ਚਾਚੀ ਜੀ ਨੇ ਲਿਆਉਂਦੀ ਆ, ਅਤੇ ਉਹਨਾਂ ਨੇ ਐਕਟਿਵਾ ਲਿਆਉਂਦੀ ਆ, ਅਤੇ ਉਹਨਾਂ ਦੀ ਹੀ ਐਕਟਿਵਾ ਹੀ ਆਪਾਂ ਸਿਲੈਕਟ ਕਰਨ ਗਏ ਸੀਗੇ। ਅਤੇ ਚਲੋ ਆਈ ਹੋਪ ਕਿ ਹੁਣ ਆ ਗਈ ਹੋਊਗੀ, ਅਤੇ ਐਕਟਿਵਾ ਹੁਣ ਦੇਖਣ ਚੱਲਦੇ ਹਾਂ ਆਪਾਂ, ਅਤੇ ਨਾਲੇ ਕਹਿੰਦੇ ਸਕੂਟਰੀ ਆ ਗਈ ਨਵੀਂ, ਅਤੇ ਆਪਾਂ ਹੁਣ ਦੇਖਦੇ ਹਾਂ ਇਹਨੂੰ ਟੈਸਟ ਕਰਕੇ ਥੋੜ੍ਹਾ ਜਿਹਾ, ਅਤੇ ਉਹ ਟੈਸਟ ਕਰਕੇ ਦੇਖਦੇ ਹਾਂ ਟੈਸਟ। ਅਰੇ ਆ ਸੀਟ ਨਹੀਂ ਹਿਲਦੀ ਆ, ਦੇਖੋ ਉੱਥੇ ਇੱਕ ਹੋਰ ਐਕਟਿਵਾ ਦੇਖੀ ਸੀ, ਉਹਦੇ ਜਿਹੜੀ ਆ ਸੀਟ ਸੀਗੀ ਨਾ ਉਹ ਨਵੀਂ ਸੀਗੀ, ਜਦ ਕੇ ਸੀਟ ਦੇਖੀ ਤਾਂ ਐਂ ਹਿਲਦੀ ਪਈ, ਅਤੇ ਉਹ ਮੈਂ ਦੇਖੀ। ਇਹੀ ਚੱਕਰ ਹੁੰਦਾ ਜਾ ਚੂ, ਸੀਟਾਂ ਦਾ ਹੀ ਬਾਹਲਾ ਚੱਕਰ ਜਿਹਾ ਪੈਂਦਾ ਇਹਨਾਂ ਨੂੰ, ਅਤੇ ਬਾਕੀ ਦੇਖਦੇ ਇਹਨੂੰ ਕਰਕੇ ਇੱਥੋਂ ਦੀ ਹੈ। ਹਾਂ ਚਲੋ ਵਧੀਆ ਵਧੀਆ, ਇੰਨਾ ਟਾਈਮ ਨਿਕਲ ਜਾਵੇ ਹੋਰ ਕੀ ਚਾਹੀਦਾ ਵਾ, ਉਹ ਤਾਂ ਹੈਗਾ ਹੀ ਆ। ਬਾਕੀ ਟੋਏ ਟੱਬੇ ਤਾਂ ਥੋੜ੍ਹਾ ਜਿਹਾ ਹੈਗਾ ਵਾ, ਸੈਲਫ ਵਾਲਾ ਕੰਮ ਤਾਂ ਉਹ ਕਰਤਾ ਹੈ ਨਾ ਇਹਨਾਂ ਨੇ। ਹਾਂ ਪਤਾ ਮੈਨੂੰ ਕੀ ਕਹਿੰਦੇ ਆ, ਸੈਲਫ ਨਹੀਂ ਹੈਗੀ ਨਾਲ ਬੰਦ ਹੁੰਦੀ ਸੀ ਨਾ। ਹਾਂ ਹੁਣ ਇੱਦਾਂ ਇੱਥੋਂ ਬੰਦ ਹੋ ਜਾਂਦੀ ਆ, ਬਟ ਬਾਕੀ ਜਿਹੜੀ ਐਕਟਿਵਾ ਸੀਗੀ ਉਹਨਾਂ 'ਚ ਐੱਲ ਈ ਡੀ ਵਾਲਾ ਸਿਸਟਮ ਸੀਗਾ, ਬਟ ਇਹਦੇ 'ਚ ਹੈ ਨੀਗਾ ਕਿਉਂਕਿ ਜਿਹੜਾ ਐੱਲ ਈ ਡੀ ਵਾਲਾ ਸਿਸਟਮ ਸੀਗਾ ਉਹ ਕਹਿ ਰਹੇ ਸੀ ਕਹਿੰਦੇ ਕਿ ਵੀ 2000 ਰੁਪਇਆ ਕਹਿੰਦੇ ਅਲੱਗ ਤੋਂ ਲਵਾਉਣਾ ਪੈਣਾ ਵਾ। ਚਲੋ ਬਹੁਤ ਵਧੀਆ ਵਾ। ਕਿਹੜੀ ਆ ਰੇ, ਇੱਥੇ ਹੀ ਬੰਦ ਹੁੰਦੀ ਆ ਕਿਹੜੀ, ਆਹ ਇਹ ਚਾਚੂ ਪਰਮਾਨੈਂਟ ਲਾਈਟਾਂ ਨੇ, ਪਰਮਾਨੈਂਟ। ਹੁਣ ਉਹ ਐਚ ਐਫ ਡੀਲਕਸ ਆ ਬਾਈਕ ਹੈ ਨਾ ਜਿਹੜੀ ਪਾਪਾ ਵਾਲੀ ਆ, ਉਹਦੀ ਪਰਮਾਨੈਂਟ ਲਾਈਟ ਦਿੱਤੀ ਹੋਈ ਆ ਉਹਨਾਂ ਨੇ। ਗਲਤ ਕੰਮ ਯਾਰ ਹੈ ਉਹ ਯਾਰ, ਹੁਣ ਨਵੀਂ ਵਾਲੀ ਜਿਹੜੀ ਨਵੇਂ ਫੀਚਰ ਨੇ ਉਹਦੇ 'ਚ ਪਰਮਾਨੈਂਟ ਲਾਈਟਾਂ ਦਿੱਤੀਆਂ ਹੋਈਆਂ। ਹੁਣ ਉਹ ਕੀ ਕਹਿੰਦੇ ਆ, ਤੁਸੀਂ ਆਪਣੇ ਵਾਲੇ ਮੋਟਰਸਾਈਕਲ ਲਾ ਲਓ ਪਲੈਟੀਨਾ, ਮੇਰੇ ਵਾਲਾ ਪਲੈਟੀਨਾ ਵੀ ਉਹਦੇ 'ਚ ਵੀ ਤਾਂ ਪਰਮਾਨੈਂਟ ਹੀ ਲਾਈਟ ਆ ਹੈ। ਉਹ ਐੱਲ ਈ ਡੀ ਲਾਈਟ ਕਹਿੰਦਾ, ਐੱਲ ਈ ਡੀ ਲਾਈਟ ਤਾਂ ਪਰਮਾਨੈਂਟ ਹੀ ਆ। ਹੁਣ ਇੱਕ ਮੈਂ ਗੱਲ ਹੋਰ ਦੱਸਦਾ, ਜਿਹੜੀ ਆਹ ਵਾ ਹੈ ਨਾ, ਆ ਦਿਓ ਇੱਕ ਮਿੰਟ, ਆ ਜਿਹੜੀ ਆਹ ਸੀਗੀ ਕੀ ਨਾਮ ਆ, ਆਹ ਸੀ ਆਹ ਸਿਸਟਮ ਇੱਥੇ ਸੀਗਾ, ਆਹ ਲਾਈਟ ਦਾ ਇੱਥੇ ਸੀਗਾ ਐੱਲ ਈ ਡੀ ਦਾ ਹੈ ਨਾ। ਉਹ ਪਤਾ ਕੀ ਸਿਸਟਮ ਆ, ਆਹ ਐੱਲ ਈ ਡੀ ਲਾਈਟ ਜਲੂਗੀ ਬਟ ਆਹ ਥੱਲੇ ਵਾਲਾ ਉਦੋਂ ਜਗਾਵਾਂਗੇ ਜਦੋਂ ਆਪਣਾ ਮਨ ਕਰੂਗਾ, ਜਿੱਦਾਂ ਹਨੇਰੇ ਟਾਈਮ ਅਤੇ ਉਹ ਜਲਦੀ ਆ। ਹਾਂ ਉਹਦੀ ਚੱਲਦੀ ਸੀਗੀ ਨਾ, ਸਿਸਟਮ ਸੀਗਾ ਆ ਕੀ ਕਹਿੰਦੇ ਵਾਈਟ ਲਾਈਟ ਦਾ। ਦੱਸੋ ਵਧੀਆ ਚੀਜ਼ ਆ ਵੀ ਜਿਹੜੀ ਆਈਫੋਨ ਲਾਈਟ ਜਲਾਉਂਗੇ। ਹਾਂ ਸੋ ਇੱਥੇ ਮੈਂ ਐਕਟਿਵਾ ਦਾ ਡਰਾਈਵਿੰਗ ਟੈਸਟ ਕਰਕੇ ਦੇਖਣ ਲੱਗਾ ਸੀ, ਮੈਂ ਕਿਹਾ ਚਲੋ ਆਪਾਂ ਵੀ ਕੁਛ ਰਾਈਡ ਲੈ ਕੇ ਆਉਂਦੇ ਹਾਂ, ਨਾਲੇ ਥੋੜ੍ਹਾ ਬਹੁਤ ਰਾਈਡ ਦਾ ਨਜ਼ਾਰਾ ਲੈਂਦੇ, ਨਾਲੇ ਇਹਦੀ ਰੋਡ ਪਰਫੋਰਮੈਂਸ ਦੇਖਦੇ ਹਾਂ ਵੀ ਕਿੱਦਾਂ ਦੀ ਚੱਲਦੀ ਆ। ਕੁਛ ਜ਼ਿਆਦਾ ਆਵਾਜ਼ ਹੋਣ ਦੇ ਕਰਕੇ ਹਵਾ ਦੀ ਆਵਾਜ਼ ਬਹੁਤ ਜ਼ਿਆਦਾ ਤੇਜ਼ ਸੀਗੀ, ਸੋ ਵੀਡੀਓ 'ਚ ਡਿਸਟਰਬਿੰਗ ਬਹੁਤ ਜ਼ਿਆਦਾ ਹੋ ਰਹੀ, ਵਲੋਗ 'ਚ ਡਿਸਟਰਬਿੰਗ ਕਾਫੀ ਹੋ ਰਹੀ ਸੀਗੀ, ਅਤੇ ਇਸ ਕਰਕੇ ਮੈਂ ਆਵਾਜ਼ ਨਹੀਂ ਕੀਤੀ। ਮੈਂ ਇਸ ਕਰਕੇ ਰਿਕਾਰਡਿੰਗ ਕਰਕੇ ਤੁਹਾਨੂੰ ਗੱਲ ਸੁਣਾ ਰਿਹਾ ਵਾਂ ਸਾਰੀ, ਅਤੇ ਬਾਕੀ ਇਹਦੇ 'ਚ ਵੀਡੀਓ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਕੁਝ ਜ਼ਿਆਦਾ ਆਪਾਂ ਬੋਲਿਆ ਨਹੀਂ ਹੈਗਾ, ਅਤੇ ਉਹਦੇ ਵਿੱਚ ਜੋ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸ਼ੇਅਰ, ਉਹਦੇ 'ਚ ਤਾਂ ਸਿਰਫ ਯਾਰ ਸ਼ੋਰ ਸ਼ਰਾਬਾ ਬਾਹਲਾ ਹੋ ਰਿਹਾ ਸੀਗਾ, ਇਸ ਕਰਕੇ ਮੈਂ ਵੀਡੀਓ ਦੀ ਜਿਹੜੀ ਸਾਊਂਡ ਸੀਗਾ ਉਹ ਮੈਂ ਬੰਦ ਕਰਤਾ। ਅਤੇ ਬਾਕੀ ਇਹਦੀ ਜਿਹੜੀ ਰੋਡ ਪਰਫੋਰਮੈਂਸ ਸੀ ਬਹੁਤ ਹੀ ਵਧੀਆ ਸੀਗੀ, ਜਿੱਦਾਂ ਹੀ ਟੋਏ ਟੱਬੇ 'ਚੋਂ ਨਿਕਲਦੀ ਸੀ ਯਾਰ ਪਤਾ ਨਹੀਂ ਲੱਗਦਾ ਸੀਗਾ, ਬਟ ਨਵੀਂ ਨਵੀਂ ਐਕਟਿਵਾ ਤਾਂ ਸਹੀ ਆ, ਚੱਲਦੀ ਬਹੁਤ ਵਧੀਆ ਸੀਗੀ। ਬਾਕੀ ਮੈਂ ਕੋਈ ਜ਼ਿਆਦਾ ਸਹੀ ਤਰੀਕੇ ਨਾਲ ਜ਼ਿਆਦਾ ਤੇਜ਼ ਨਹੀਂ ਸੀ ਚਲਾ ਰਿਹਾ ਕਿਉਂਕਿ ਯਾਰ ਮੈਂ ਸਹੀ ਗੱਲ ਕਹਾਂ ਤਾਂ ਮੈਂ ਜ਼ਿਆਦਾਤਰ ਬਾਈਕ ਚਲਾਉਂਦਾ ਵਾਂ, ਅਤੇ ਬਾਈਕ ਚਲਾਉਣ ਦੇ ਕਰਕੇ ਮੈਨੂੰ ਕੋਈ ਐਕਟਿਵਾ ਦਾ ਐਕਟਿਵਾ ਦੀ ਕੋਈ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਵਾ। ਅਤੇ ਬਾਕੀ ਐਕਟਿਵਾ ਦੀ ਗੱਲ ਕਰੀਏ, ਐਕਟਿਵਾ ਪੂਰੀ ਐਨ ਨੰਬਰ 1 ਸੀਗੀ,
तो एक्टिवा चलाने च नज़ारा एन फुल आया। बाकी तुसी अगे वीडियो देखो। हुण घरे पहुंचिया, घरे आके करन लग्या मूँह मिठा, तो तुसी भी करो कौड़ा नहीं मिठा। अरे नहीं जी गाइज, फाइनली हुण उधरों चाची घरों हो के आ चुके हैं, तो हुण फाइनली घरे आया वा। घरे आके रोटी रोटी खा ली आ। बाकी तुहानूं मैं शो इस करके नहीं किया, बाकी नहा धो भी लिया वा, तो तुहानूं मैं शो इस करके नहीं किया यार। वीडियो काफ़ी लंबी हो रही थी, मैं कहा चो यार वीडियो लंबे ना करते हुए आप ब्लॉग में एंड कर दिए तो वधिया वा। बाकी आप जो मेन मेन गल सी आप दिखाता अज ब्लॉग, तो तुहानूं सारिआं नूं ब्लॉग वधिया लग्गिआ होगा। इदां मैं करदा कि तुहानूं सारिआं नूं ब्लॉग वधिया लग्गिआ होगा। ब्लॉग वधिया लगे लाइक शेयर कमेंट चैनल सबसक्राइब कर दिओ, तो आप इदां दे घैंट घैंट ब्लॉग लैके मिलते रहेंगे। सो कल का ब्लॉग बहुत ही घैंट होने वाला वा, तो हम मिलते हैं आप अपने नेक्स्ट व्लॉग। ओके, टिल देन पीस आउट, बाय बाय।